हेलो जी, सत श्री अकाल सारिआं नूं। फ्रेंड्स, किवें तुसीं सारे? मैं हरमीत, उम्मीद करदे हां सारे वधिया होंगे। तो अज की जिहड़ी वीडियो है ये जी एक दो दिन की क्लिप्स हैगी जिहड़ी मैं जोड़ के बना रही हाँ। तो इत्थे जिहड़ा ये 9 तरीक की जिहड़ी शाम है 9 अगस्त की, तो जिहड़ा मीह पै रहा सीगा, तो इत्थे मम्मी जी होरे जिहड़ी भी कट रहे हैगे गवारे दीआं फलियां, तो ये फलियां काफ़ी सीगियां तां करके भी इन्हां नूं साफ करके तो कट के रख लवांगे। अज का ब्लॉग स्टार्ट करने तो पहला फ्रेंड्स, मेरी सारे रिक्वेस्ट है कि जेडे नवे व्यूअर्स है प्लीज़ चैनल सबसक्राइब जरूर कर लैन, तो जो वीडियो वधिया लगी तो लाइक करना ना भूलो जी। मेरे चैनल पर फ्रेंड्स तुम्हें मिलनगे पिंड रहन सहन तो रिलेटिड वीडियोज़, तो जोड़े मेरे डेली के रूटीन होंगे है कम कार होंगे है वो मैं शेयर करती है, तो वो कद कद कुकिंग भी कर लें गे। तो जी 9 अगस्त को भी जोड़ा मीह पिया थोड़ा जहा, तो यह 10 अगस्त की हम दोपहर का टाइम आगा, तो इतने भी थोड़िया जी कणिया जी पैनिया स्टार्ट हो गई। हैलो जी, सत श्री अकाल सारे फ्रेंड्स, किवें तो सारे? मैं हरमीत, उम्मीद करते हैं सारे वधिया होंगे। तो अज जो साढ़े पै रहा थोड़ा थोड़ा मीह, देखो एक बदल जहा है, कल भी शाम नूं पिया सीगा, ते अज जिहड़े हुण बनाउण लगे आ ब्रैड। बहुत ज़्यादा गर्मी सीगी, बुरा हाल ही कर रखिया सीगा, ए हो जांदे सी कपड़े तां जिवें बाल्टी पानी दी पाई हैगी, ते बस गरमैश जी निकल रही हैगी क्योंकि इन्नी हवा जी नहीं चल रही हैगी, ते थोड़ा जिहा बस अजे पैण लग्गिया मी, ते देखदे आ किन्ना क पैंदा। ते 2:30 बजे का टाइम आगा इह, अज तरीक हैगी 11 अगस्त, तो चलो जी फिर आप हूँ तैयारी करते हैं पकौड़े बनाने की, क्योंकि दोपहर की चाह का भी टाइम होया पिया, तो आ मैट जिहड़ा सी धोता सीगा, कल भी मीह आ गया, तो अज भी जिहड़ा हुण मीह आ गया, नहीं तो 2-3 दिन धुप लवानी हुंदी है तो राहत जी मिलेगी। तो चिड़ी दाल ना जिहड़ा मैं कहिंदी सी तुहानू ओह वाला है, तो इन्हें 2 बच्चे भी कढ रहे हैगे, वह बैठी हैगी चिड़ी एक आप, एक होर आउंदी हैगी आ वाली चिड़ी है, 2 बच्चे इहदे ते कमाल ही करती है मिट्टी दाल ना बनाउण वाली। हम वो उड के बग गई तो यह आ गई है जी बारी ना आपकी जिम्मेदारी निभा रहे हैं। आलना जोड़ा भी खाली नहीं छड़ती, एक तो चिड़ी बैठी होंगी है, एक फिर होर चोगा चुगा सुंडिया सांडिया लैन वग जाती है, तो पौड़ी है नहीं तो सू दिखाई भी किमेंद ये चूचे। तो चलो जी आप फिर बनाने पकौड़े, तुसी भी इंजॉय करो नाल मीह पैंदे च गर्म गर्म पकौड़े। तो स्टफिंग वास्ते फ्रेंड्स मैं 2 छोटे प्याज कट्टे है, तो बेसन है, तो आलू जिहड़े बॉयल होने रखे है, तो 5 पीस जिहड़े ब्रैड दे लए है, तो मैं इन्हां ब्रैडां नूं भी छोटे छोटे कट लूँगी, तो भी जिहड़े एक तो त्रिकोण होंदे है ब्रैड पकौड़े उवें नहीं बना रही, छोटे छोटे भी एक ब्रैड दे पीस के भी 4 छोटे पीस करके, तो उवें बनाऊंगी फिर भी आए जिहड़े ये भी मैं पीस कर लूँगी, तो बस जिन्ने चिर च मैं इधरला काम तैयार करती हूँ तो बस उन्ने टाइम च भी जोड़े भी आलू बॉयल हो जाएंगे। फ्रेंड्स इतने मैं कोई रैसपी नहीं दस रही, वैसे शेयर कर रही हूँ भी किवें बनाए थे, तो बस बेसन जिहड़ा भी थोड़ा जिहा लिया क्योंकि आपां ब्रैड दे भी नाल लाउणा जे हुंदा ज़्यादा नहीं चाहिए हुंदा गा, तो बस उहदे च भी टेस्ट दे अकॉर्डिंग जिन्ना का अपना बेसन है नमक मिर्च पा लिया गा, तो बस इहदा भी जिहड़ा पतला जिहा घोल भी तैयार कर लैणा गा। तो यही भी फ्रेंड्स मैं तां मैनू ए जो हो गया क्यों बनाउण लग गई क्योंकि खुशमीत कह रहे जदों उहनूं कुछ पुछदी आ वी की खाणा गा, तूं तां कह दिंदा मैं तां समोसे खाणे आगे, तो बस उस भी उन्होंने समोसे वो मूँह पर रेंदे है, मैं क्या चलो ब्रैड पई है भी ये ब्रैड बना के खवा दिनी है, तो खिचड़ी वगैरह तो भी रोज़ खाँदा ही हुंदा गा।
ਮੈਂ ਕਿਹਾ ਚਲੋ ਥੋੜ੍ਹਾ ਜਿਹਾ ਵੀ ਅੱਜ ਅੱਡ ਜਿਹਾ ਹੋ ਜੂਗਾ, ਨਾਲੇ ਥੋੜ੍ਹੀ ਜਿਹੀ ਵੀ ਠੰਡ ਜਿਹੀ ਹੋ ਗਈ ਹੈ, ਕਿ ਗਰਮੀ 'ਚ ਤਵੀ ਹੈ ਜਾਂ ਕੁਛ, ਨਾ ਤਾਂ ਗਰ ਬਣਾਇਆ ਜਾਂਦਾ ਅਤੇ ਨਾ ਹੀ ਫਿਰ ਖਾਧਾ ਜਾਂਦਾ ਗਾ, ਅਤੇ ਉਹਦੇ ਨਾਲ ਵੀ ਪਿਆਸ ਹੀ ਲੱਗਦੀ ਰਹਿੰਦੀ ਹੈ ਜੇ ਜ਼ਿਆਦਾ ਗਰਮੀ ਹੋਵੇ ਤਾਂ। ਚਲੋ ਥੋੜ੍ਹੀ ਜਿਹੀ ਠੰਡ 'ਚ ਵੀ ਠੀਕ ਰਹਿੰਦਾ, ਟੇਸਟੀ ਵੀ ਲੱਗਦੇ ਹੈਗੇ। ਇੱਥੇ ਫਰੈਂਡਸ ਜਿਹੜੇ ਵੀ ਆਲੂ ਹੈ ਉਹ ਬੋਇਲ ਹੋ ਗਏ ਸੀਗੇ, ਅਤੇ ਮੈਂ ਬਸ ਉਹਦੇ 'ਚ ਵੀ ਪਿਆਜ਼ ਅਤੇ ਜਿਹੜਾ ਵੀ ਇੱਥੇ ਆਲੂ ਹੀ ਲਏ ਹੈਗੇ, ਤੁਸੀਂ ਚਾਹੋ ਤਾਂ ਵੀ ਹਰੀਆਂ ਮਿਰਚਾਂ ਵੀ ਪਾ ਸਕਦੇ ਹੋ, ਕਿਉਂਕਿ ਕੁਛ ਮੀਤ ਖਾਊਗਾ ਫਿਰ ਉਹ ਜੇ ਮਿਰਚ ਆ ਜਾਏ ਤਾਂ ਫਿਰ ਖਾਣਾ ਨਹੀਂ ਗਾ ਉਹਨੇ, ਤਾਂ ਕਰਕੇ ਵੀ ਥੋੜ੍ਹੀ ਜਿਹੀ ਲਾਲ ਮਿਰਚ ਅਤੇ ਨਮਕ ਹੀ ਪਾਇਆ ਗਾ। ਅਤੇ ਬਸ ਵੀ ਇੱਕ ਪੇਸਟ ਜਿਹਾ ਬਣਾ ਲੈਣਾ, ਸਟਫਿੰਗ ਜੀ ਬਣਾ ਲੈਣੀ ਹੈਗੀ, ਅਤੇ ਫਿਰ ਬਸ ਜਿਹੜੇ ਆਪਾਂ ਬ੍ਰੈਡ ਦੇ ਪੀਸ ਕਰੇ ਸੀ ਉਹਨਾਂ ਵਿੱਚ ਭਰ ਲੈਣੀ ਹੈਗੀ, ਅਤੇ ਇਹ ਜਿਹੜੀ ਸਟਫਿੰਗ ਜ਼ਿਆਦਾ ਸੀ ਤਾਂ ਕਰਕੇ ਮੈਂ ਜਿਹੜੀ ਵੀ ਜ਼ਿਆਦਾ ਭਰੀ ਹੈਗੀ, ਨਹੀਂ ਤਾਂ ਵੀ ਥੋੜ੍ਹੀ ਥੋੜ੍ਹੀ ਜੇ ਆਪਾਂ ਜ਼ਿਆਦਾ ਬਣਾਉਣੇ ਹੋਣ ਤਾਂ ਥੋੜ੍ਹੀ ਥੋੜ੍ਹੀ ਲਾ ਸਕਦੇ ਹੈਗੇ। ਅਤੇ ਇਹ ਆਰ ਵੀ ਫਰੈਂਡਸ ਮੈਨੂੰ ਖੁਸ਼ਮੀਤ ਕਰਕੇ ਹੋ ਗਿਆ, ਚਲੋ ਵੀ ਬਣਾ ਲੈਂਦੇ ਹੈਗੇ। ਅਤੇ ਬਾਹਰ ਵੀ ਮੌਸਮ ਵੀ ਵਧੀਆ ਹੋ ਗਿਆ, ਜਿਹੜਾ ਮੀਂਹ ਵਾਹਵਾ ਪੈ ਗਿਆ, ਇੱਕ ਦੋ ਉਂਗਲਾਂ ਜਿਹੀਆਂ ਪੈ ਗਿਆ, ਇੰਨਾ ਬਾਹਲਾ ਮੀਂਹ ਤਾਂ ਹੈ ਨਹੀਂ ਸੀ ਪਰ ਥੋੜ੍ਹਾ ਜਿਹਾ ਵੀ ਮੌਸਮ 'ਚ ਫਰਕ ਜਿਹਾ ਪੈ ਗਿਆ, ਅਤੇ ਜਿਹੜੇ ਸਾਡੇ ਪਕੌੜੇ ਬਣਾਏ ਸੀ ਵੀ ਉਹ ਰਾਸ ਆ ਗਏ, ਅਤੇ ਬਹੁਤ ਹੀ ਟੇਸਟੀ ਲੱਗੇ ਗਰਮ ਗਰਮ ਪਕੌੜੇ ਅਤੇ ਗਰਮ ਗਰਮ ਚਾਹ ਮੀਂਹ ਪੈਂਦੇ 'ਚ। ਅਤੇ ਬਸ ਹਜੇ ਥੋੜ੍ਹੀਆਂ ਕਣੀਆਂ ਜੀ ਪੈਣ ਹੀ ਲੱਗੀਆਂ ਸੀ ਜਦੋਂ ਸਟਾਰਟ ਕਰਿਆ ਸੀਗਾ, ਅਤੇ ਬਸ ਆਪਾਂ ਐਵੇਂ ਘੋਲ ਹੀ ਕਰ ਲੈਂਦੇ ਹੈਗੇ, ਅਤੇ ਬਣਾਉਣ 'ਚ ਤਾਂ ਕੋਈ ਟਾਈਮ ਲੱਗਦਾ ਨਹੀਂ ਗਾ, ਬਾਜ਼ਾਰ 'ਚ ਨਾਲੇ ਕਿੰਨੀ ਜ਼ਿਆਦਾ ਮਹਿੰਗੀ ਮਿਲਦੀ ਹੈ ਅਤੇ ਨਾਲੇ ਉਹ ਟੇਸਟ ਵੀ ਨਹੀਂ ਹੁੰਦਾ ਗਾ। ਅਤੇ ਜੇ ਬ੍ਰੈਡ ਵਾਲੇ ਪਕੌੜੇ ਆਪਾਂ ਬਾਜ਼ਾਰ ਤੋਂ ਲੈਂਦੇ ਹਾਂ ਤਾਂ ਉਹਨਾਂ 'ਚ ਤਾਂ ਸਿਰਫ ਤੇਲ ਹੀ ਤੇਲ ਹੁੰਦਾ ਗਾ, ਕਿਉਂਕਿ ਸਾਰੇ ਉਹ ਪੂਰੇ ਤੇਲ 'ਚ ਫਰਾਈ ਕਰੇ ਹੁੰਦੇ ਆ, ਅਤੇ ਤੇਲ ਵੀ ਪਤਾ ਨਹੀਂ ਕਿਹੜਾ ਯੂਜ਼ ਕਰਦੇ ਹੈਗੇ। ਅਤੇ ਘਰੇ ਚਲੋ ਆਪਾਂ ਵੀ ਆਪਾਂ ਨੂੰ ਪਤਾ ਤਾਂ ਹੈ ਵੀ ਆਪਾਂ ਕਿਵੇਂ ਬਣਾਏ ਹੈਗੇ, ਅਤੇ ਅੱਗੇ ਤੋਂ ਅਸੀਂ ਤਾਂ ਨਹੀਂ ਕਦੇ ਵੀ ਕੁਛ ਬਾਹਰੋਂ ਲਿਆਉਣਾ, ਘਰੇ ਬਣਾ ਲੈਣਾ ਜੇ ਖਾਣਾ ਹੋਇਆ ਤਾਂ। ਅਤੇ ਇੱਥੇ ਬਸ ਜਿਹੜੇ ਮੈਂ ਸਾਰੇ ਬ੍ਰੈਡਾਂ ਨੂੰ ਵੀ ਪਹਿਲਾਂ ਹੀ ਸਟਫਿੰਗ ਲਾ ਕੇ ਤਿਆਰ ਕਰ ਲਿਆ ਗਾ, ਅਤੇ ਬਸ ਓਇਲ ਗਰਮ ਹੋ ਗਿਆ, ਅਤੇ ਨਾਲ ਦੀ ਨਾਲ ਜਿਹੜੇ ਵੀ ਬੇਸਣ ਦੇ ਘੋਲ 'ਚ ਵੀ ਜਿਹੜਾ ਵੀ ਡਿਪ ਕਰਕੇ ਚੰਗੀ ਤਰ੍ਹਾਂ ਵੀ ਸਾਰੇ ਚਾਰੇ ਸਾਈਡ 'ਤੇ ਬੇਸਣ ਲੱਗਦੇ, ਅਤੇ ਵੀਰ ਬਸ ਫਰਾਈ ਕਰ ਲੈਣੇ ਹੈਗੇ। ਬਾਹਲਾ ਟਾਈਮ ਵੀ ਨਹੀਂ ਲੱਗਿਆ ਫਰੈਂਡਸ ਇਹਨਾਂ ਨੂੰ ਫਰਾਈ ਕਰਨ 'ਚ, ਛੇਤੀ ਫਰਾਈ ਹੋ ਜਾਂਦੇ ਹੈਗੇ, ਕਿਉਂਕਿ ਜਿਹੜੀ ਸਟਫਿੰਗ ਆ ਉਹ ਤਾਂ ਆਪਣੀ ਪਹਿਲਾਂ ਹੀ ਉਬਲੀ ਹੋਈ ਹੁੰਦੀ ਹੈਗੀ, ਅਤੇ ਉਹਦਾ ਤਾਂ ਆਪਾਂ ਨੂੰ ਹੁੰਦਾ ਹੀ ਨਹੀਂ ਵੀ ਅੰਦਰੋਂ ਵੀ ਪੱਕ ਜੇ, ਅਤੇ ਬਸ ਜਿਹੜਾ ਬਾਹਰ ਹਲਕਾ ਜਿਹਾ ਬੇਸਣ ਲੱਗਿਆ ਹੁੰਦਾ ਆਪਾਂ ਉਹੀ ਪਕਾਉਣਾ ਹੁੰਦਾ, ਅਤੇ ਬਹੁਤ ਘੱਟ ਟਾਈਮ ਲੱਗਦਾ ਗਾ। ਅਤੇ ਇਹ ਕੜਾਹੀ ਵੀ ਅਸੀਂ ਜਿਹੜਾ ਫਰਾਈ ਪੈਨ ਹੈ ਇਹਦੇ ਵਾਸਤੇ ਰੱਖਿਆ ਹੋਇਆ, ਤੇਲ ਵਾਸਤੇ ਵੀ ਜਦੋਂ ਕੋਈ ਤੇਲ ਵਾਲਾ ਕੰਮ ਕਰਦੇ ਹਾਂ, ਨਹੀਂ ਤਾਂ ਫਿਰ ਸਾਰੀਆਂ ਕੜਾਹੀਆਂ ਜਾਂ ਫਰਾਈ ਪੈਨ ਜੇ ਵੀ ਖਰਾਬ ਜੇ ਹੋ ਜਾਂਦੇ ਹੈਗੇ, ਤੇਲ ਜਦੋਂ ਮੱਚ ਜਾਂਦਾ ਤਾਂ ਸਾਈਡਾਂ ਤੋਂ ਲੈਂਦਾ ਨਹੀਂ ਗਾ, ਅਤੇ ਇਹਦੀ ਡੰਡੀ ਵੀ ਇੱਕ ਟੁੱਟੀ ਹੋਈ ਹੈਗੀ, ਅਤੇ ਇਸ ਕੰਮ ਵਾਸਤੇ ਹੀ ਰੱਖਿਆ ਹੋਇਆ ਗਾ। ਅਤੇ ਬਸ ਜੇ ਚੁੱਲ੍ਹੇ 'ਤੇ ਕਰਨਾ ਹੋਵੇ ਤਾਂ ਫਿਰ ਕੜਾਹੀ 'ਤੇ ਕਰਦੇ ਹੈਗੇ। ਅਤੇ ਮੈਂ ਬਸ ਜਿਹੜੇ ਬ੍ਰੈਡ ਪਕੌੜੇ ਤਿਆਰ ਕਰਕੇ ਬੇਸਣ 'ਚ ਵੀ ਉਹ ਪਾ ਰਹੀ ਸੀਗੀ ਉਹਦੇ ਵਿੱਚ ਫਰਾਈ ਪੈਨ 'ਚ, ਅਤੇ ਮੰਮੀ ਜੀ ਬਸ ਉਹਨਾਂ ਨੂੰ ਤਲ ਕੇ ਵੀ ਬਾਹਰ ਕੱਢ ਰਹੇ ਸੀਗੇ। ਅਤੇ ਇੱਕ ਹੱਥ ਨਾਲ ਤਾਂ ਵੀਡੀਓ ਬਣਾਉਣੀ ਬਹੁਤ ਔਖੀ ਹੋ ਜਾਂਦੀ ਹੈਗੀ, ਤਾਂ ਕਰਕੇ ਹੁਣ ਜਿਹੜਾ ਮੈਂ ਸਾਈਡ 'ਤੇ ਰੱਖਦਾ ਗਾ ਫੋਨ, ਅਤੇ ਹਜੇ ਤੱਕ ਜਿਹੜਾ ਮੈਂ ਟਰਾਈਪੋਡ ਨਹੀਂ ਲਿਆ ਹੈਗਾ, ਬਹੁਤ ਜ਼ਿਆਦਾ ਕੰਜੂਸ ਹੈਗੀ ਹਾਂ ਮੈਂ। ਅਤੇ ਇਹ ਕੁਛ ਥੋੜ੍ਹਾ ਜਿਹਾ ਬੇਸਣ 'ਤੇ ਜਿਹੜੀ ਸਟਫਿੰਗ ਜੀ ਬਚ ਗਈ ਸੀਗੀ ਆਲੂਆਂ ਵਾਲੀ, ਅਤੇ ਉਹਨਾਂ ਦੇ ਬਸ ਪਕੌੜੇ ਕੱਢਤੇ। ਅਤੇ ਬਣਾਉਣ ਤਾਂ ਕੁਛ ਇੱਕ ਟਾਈਪ ਦਾ ਲੱਗਦੇ ਹਾਂ ਅਤੇ ਬਣ ਜਾਂਦਾ ਕਈ ਤਰ੍ਹਾਂ ਦਾ ਬਣ ਜਾਂਦਾ ਗਾ, ਅਤੇ ਪਰ ਇਹ ਵੀ ਬਹੁਤ ਵਧੀਆ ਟੇਸਟੀ ਸੀਗੇ। ਘਰੇ ਤਾਂ ਫਰੈਂਡਸ ਆਪਾਂ ਕੁਛ ਵੀ ਬਣਾ ਲਈਏ ਉਹਦਾ ਟੇਸਟ ਦਾ ਤਾਂ ਵੀ ਬਹੁਤ ਜ਼ਿਆਦਾ ਫਰਕ ਹੁੰਦਾ ਗਾ ਬਾਜ਼ਾਰ ਵਾਲੀ ਨਾਲੋਂ, ਪਰ ਕਿਤੇ ਜ਼ਿਆਦਾ ਵਧੀਆ ਲੱਗੇ ਕਿਉਂਕਿ ਇਹਨਾਂ 'ਚ ਤੇਲ ਬਿਲਕੁਲ ਬਹੁਤ ਜ਼ਿਆਦਾ ਘੱਟ ਸੀਗਾ। ਅਤੇ ਬ੍ਰੈਡ ਪਕੌੜੇ ਫਰੈਂਡਸ ਆਪਣੇ ਜਿਹੜੇ ਬਣ ਕੇ ਵੀ ਤਿਆਰ ਹੋ ਗਏ ਸੀਗੇ, ਅਤੇ ਨਾਲ ਹੀ ਬਸ ਮੰਮੀ ਜੀ ਨੇ ਚਾਹ ਧਰਤੀ ਹੈਗੀ, ਅਤੇ ਬਸ ਜੇ ਇਹਨਾਂ ਦੇ ਬਣਦੇ ਬਣਦੇ ਆਪਣੀ ਚਾਹ ਵੀ ਬਣ ਜਾਊਗੀ, ਅਤੇ ਬਸ ਫਿਰ ਗਰਮ ਗਰਮ ਸਰਵ ਕਰਾਂਗੇ। ਉਮੀਦ ਹੈ ਫਰੈਂਡਸ ਅੱਜ ਦਾ ਵਲੌਗ ਤੁਹਾਨੂੰ ਵਧੀਆ ਲੱਗਿਆ ਹੋਊਗਾ, ਜੇ ਵਧੀਆ ਲੱਗਿਆ ਤਾਂ ਲਾਈਕ ਕਰਨਾ ਨਾ ਭੁੱਲਿਓ ਜੀ, ਅਤੇ ਜਿਹੜੇ ਵਿਊਰਸ ਨਵੇਂ ਹੋ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ। ਅਤੇ ਇੱਥੇ ਮੈਂ ਸਾਰਿਆਂ ਦਾ ਬਹੁਤ ਦਿਲੋਂ ਥੈਂਕਸ ਕਹਿਣੀ ਹੈਗੀ ਸਾਰੇ ਵਿਊਰਸ ਦਾ ਜਿਹੜਾ ਇੰਨਾ ਪਿਆਰ ਸਪੋਰਟ ਦਿੰਦੇ ਹੈਗੇ, ਅਤੇ ਜਿਹੜੀ ਵੀਡੀਓਜ਼ ਦੇਖਦੇ ਆ ਅਤੇ ਵਧੀਆ ਵਧੀਆ ਕਮੈਂਟ ਕਰਦੇ ਹੈਗੇ, ਅਤੇ ਬਹੁਤ ਜ਼ਿਆਦਾ ਮੋਟੀਵੇਸ਼ਨ ਜਿਹਾ ਮਿਲਦਾ ਗਾ, ਅਤੇ ਲਾਈਕ ਵੀ ਕਰਦੇ ਕਰੋ ਜੀ, ਭੁੱਲ ਨਾ ਜਾਇਆ ਕਰੋ, ਵੀਡੀਓਜ਼ ਤਾਂ ਕਾਫੀ ਦੇਖ ਲੈਂਦੇ ਆ ਭੁੱਲ ਜਾਂਦੇ ਹੈਗੇ। ਅਤੇ ਚਲੋ ਸਾਰਿਆਂ ਦਾ ਜੀ ਬਹੁਤ ਜ਼ਿਆਦਾ ਧੰਨਵਾਦ ਕਹਿਣੀ ਹੈਗੀ ਮੈਂ, ਜਿਨ੍ਹਾਂ ਦੀ ਬਦੌਲਤ ਮੈਂ ਇੱਥੋਂ ਤੱਕ ਪਹੁੰਚੀ ਹੈਗੀ, ਅਤੇ ਜਿਹੜੇ ਵੀ 5000 ਸਬਸਕ੍ਰਾਈਬਰ ਹੈਗੇ ਵੀ ਉਹ ਕੰਪਲੀਟ ਹੋ ਚੁੱਕੇ ਆ, ਅਤੇ ਸਾਰਿਆਂ ਦਾ ਬਹੁਤ ਬਹੁਤ ਥੈਂਕਸ ਕਹਿਣੀ ਹੈਗੀ। ਅਤੇ ਜਿਹੜੇ ਜੀ ਬ੍ਰੈਡ ਪਕੌੜੇ ਆਪਣੇ ਦੇਖੋ ਬਣ ਕੇ ਤਿਆਰ ਹੈ, ਕਿੰਨਾ ਸੋਹਣਾ ਕਲਰ ਲੱਗ ਰਿਹਾ ਹੈਗਾ, ਅਤੇ ਦੇਖ ਕੇ ਮੇਰੇ ਤਾਂ ਮੂੰਹ 'ਚ ਪਾਣੀ ਆ ਰਿਹਾ ਹੈਗਾ, ਅਤੇ ਬਸ ਉੱਤੋਂ ਦੀ ਮੈਂ ਥੋੜ੍ਹਾ ਜਿਹਾ ਵੀ ਚਾਟ ਮਸਾਲਾ ਪਾਤਾ ਸੀਗਾ, ਅਤੇ ਤੁਸੀਂ ਵੀ ਇੰਜੋਏ ਕਰੋ ਜੀ। ਤਾਂ ਚਲੋ ਜੀ ਮਿਲਦੇ ਹਾਂ ਆਪਾਂ ਨੈਕਸਟ ਵਲੌਗ 'ਚ, ਉਦੋਂ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।